ਕਿਵੇਂ ਹੋ ਪਿੰਡ ਵਾਲੇ ਹੋ? ਠੀਕ ਹੈ ਸਰਪੰਚ ਸਾਹਿਬ, ਆ ਜਾਓ ਆ ਜਾਓ। ਉਹ ਕਾਹਦਾ ਸਰਪੰਚ ਸਾਹਿਬ, ਨੋਟਬੰਦੀ ਨਾਲ ਕੰਮ ਕਾਰ ਤਾਂ ਸਾਰਾ ਠੱਪ ਹੋਇਆ ਪਿਆ, ਹੁਣ ਤੁਸੀਂ ਉਹ ਕਰੋ ਕੁਝ। ਸੱਚ ਜਾਣਿਓ, ਹੁਣ ਤਾਂ ਲੂਣ ਤੇਲ ਤੋਂ ਵੀ ਤੰਗ ਹੋਏ ਪਏ ਆ। ਬਸ ਜੇ ਕੁਝ ਕੁ ਦਿਨ ਦੀ ਪਰੇਸ਼ਾਨੀ ਨਾਲ ਆ ਰਿਸ਼ਵਤਖੋਰੀ, ਬਲੈਕ ਮਨੀ, ਆ ਚੋਰ ਬਜ਼ਾਰੀ ਨੂੰ ਠੱਲ ਪੈਂਦੀ ਆ ਤਾਂ ਮਾੜਾ ਵੀ ਕੀ ਆ ਹਰਨਾਮ ਸਿਆ? ਨਾਲੇ ਆਪਾਂ ਨੂੰ ਸਾਰਿਆਂ ਨੂੰ ਸਰਕਾਰ ਦੀ ਸਪੋਰਟ ਕਰਨੀ ਚਾਹੀਦੀ ਆ। ਉਹ ਅਸਤਾ ਸਾਰੇ ਸਰਕਾਰ ਦੇ ਨਾਲ ਆ, ਗੱਲ ਤਾਂ ਉਹਨਾਂ ਵੱਡੇ ਮਗਰਮੱਛਾਂ ਦੀ ਆ ਜਿਨ੍ਹਾਂ ਕੋਲ ਪੈਸਾ, ਸਾਡੇ ਪੱਲੇ ਕੀ ਹੈ? ਸਵਾਦ ਤਾਂ ਫੇਰ ਆਊ ਜਦੋਂ ਸਰਕਾਰ ਉਹਨਾਂ ਨੂੰ ਲੈਣ ਝਗੜਾ ਕਰੂ। ਉਹ ਦੇਖੀ ਚੱਲ ਹਰਨਾਮ ਸਿਆ, ਬਣਦਾ ਕੀ ਹੈ? ਨੀਂਦਾਂ ਉੜੀਆਂ ਪਈਆਂ ਨੀਂਦਾਂ, ਜਿਨ੍ਹਾਂ ਨੇ ਬੋਰੀਆਂ ਭਰ ਭਰ ਕੇ ਨੋਟ ਸਾਂਭ ਰੱਖੇ ਆ ਸਭ ਫੜੇ ਜਾਣਗੇ। ਅਸਲੀ ਨਜ਼ਾਰਾ ਤਾਂ ਉਦੋਂ ਆਊ ਜਦੋਂ ਸ਼ੇਰ ਤੇ ਬੱਕਰੀ ਇੱਕੋ ਖਾਲ ਤੇ ਪਾਣੀ ਪੀਣਗੇ। ਤੁਸੀਂ ਲਾਓ ਜੋਟਾ, ਮੈਂ ਚੱਲਦਾ, ਮਿਲਦੇ ਹੱਥ ਨੇ। ਚੰਗਾ ਸਰਪੰਚ ਸਾਹਿਬ, ਮਿਲਦੇ ਆ ਫਿਰ। ਨੀਂਦਾਂ ਤਾਂ ਉਹਨਾਂ ਦੀਆਂ ਉੱਡਣਗੀਆਂ ਜਿਹੜੇ ਗਰੇ ਲਾਈ ਬੈਠੇ ਨੋਟਾਂ ਦੇ। ਆਪਾਂ ਤਾਂ ਆਰਾਮ ਨਾਲ ਸੌਂ ਜਾਈਦਾ, ਘਰ ਦੇ ਸਵੇਰੇ ਗਾਲਾਂ ਕੱਢ ਕੇ ਠਾਲ ਦਿੰਦੇ। ਉਹ ਗੱਲ ਤਾਂ ਸਰਪੰਚ ਦੀ ਠੀਕ ਹੈ, ਬਾਕੀ ਦੇਖੀ ਜਾਓ ਕੂਠ ਕਿਸ ਕਰਵਟ ਬੈਠਦਾ। ਉਹ ਤੂੰ ਚੱਲ ਪੈ।